ਇਸ ਤੋਂ ਅੱਗੇ ਆ ਗੋਲੀਆਂ ਬਾਹਰ ਕੱਢਣੀਆਂ ਨੇ ਤੁਸੀਂ। ਗੋਲੀਆਂ ਬਾਹਰ ਕੱਢਣ ਤੋਂ ਬਾਅਦ ਤੁਹਾਨੂੰ ਜਿਹੜੀ ਥਰਡੀ ਕੋਨ ਨਜ਼ਰ ਆਏਗੀ ਨਾ, ਉਹ ਕੋਨ ਤੁਸੀਂ ਬਾਹਰ ਕੱਢਣੀ ਹੈ। ਉਹ ਇਸ ਤਰੀਕੇ ਦੇ ਨਾਲ ਇਹ ਕੋਨ ਬਾਹਰ ਕੱਢ ਲੈਣੀ। ਇਹਨੂੰ ਤੁਸੀਂ ਚੈੱਕ ਕਰਨਾ, ਇਹਦੇ ਉੱਤੇ ਵੀ ਜਿਹੜੀ ਚਰੀ ਹੈ ਨਾ, ਉਹਦੀ ਵਜ੍ਹਾ ਤੋਂ ਸਟੀਅਰਿੰਗ ਜਿਹੜਾ ਉਹ ਭਾਰਾ ਹੁੰਦਾ। ਡਰਾਈਵਰ ਨੂੰ ਬੜੀ ਇਹਦੀ ਯਾਨੀ ਕਿ ਦਿੱਕਤ ਹੈ। ਇਹ ਚਰੀ ਜਿਹੜੀ ਪਈ ਹੈ ਨਾ, ਇਹ ਵੱਢੀ ਗਈ ਕੋਨ, ਇਹਦੀ ਵਜ੍ਹਾ ਤੋਂ ਸਟੀਅਰਿੰਗ ਭਾਰਾ ਹੁੰਦਾ। ਇਹ ਸੀ ਸਟੀਅਰਿੰਗ ਦਾ ਸੈੱਟ ਖੋਲ੍ਹਣ ਦਾ ਤਰੀਕਾ। ਹੁਣ ਫਿੱਟ ਕਰਨ ਦੇ ਤਰੀਕੇ ਦੇ ਬਾਰੇ ਤੁਹਾਨੂੰ ਦੱਸਾਂਗੇ। ਅਤੇ ਸਟੀਅਰਿੰਗ ਸੈੱਟ ਫਿੱਟ ਕਰਨ ਦਾ ਤਰੀਕਾ ਜਿਹੜਾ ਮੁਕੰਮਲ ਇਸ ਵੀਡੀਓ ਤੁਹਾਨੂੰ ਵਿਖਾਇਆ ਜਾਏਗਾ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।